यार हिमाचली लोगों की आ मौज है आ फुहारे जो चलते ने इतनी धोई तो जानी इन्होंने कारा कुरा सोहना पानी आ रहा है मस्त दो टूटिया मेरे को बालू नहीं होना चाहिए बाग बुग नू पानी पीण की तो कोई उम्र कमी नहीं होगी जो जिंदगी तो दुखी होगा डुब के मर भी जाऊगा पानी इन्ना है इतने ता कि साडा कपाट खुल जाए असं हम लोड़ तो ज़्यादा काफ़ी पावे लोड़ तो ज़्यादा ही पाइए ठीक है ठीक है मान दिया फिर ये ब्लेंडर जट जो है ये ओरिजिनल है ये अमरीका तो आया हुआ है तेरे से मैं 2500 रुपये लाया हुआ ता ही मैं सू दुका लायक भी जगह नहीं है इन्ना ज़्यादा रिस्की रूट है सो कार्तिक स्वामी टेंपल है इत्थे यार पहली बार देखी है मैं दूल्हे की ड्रेस यार इंडिया घूमना रहा बाई गॉड टाइम ही नहीं गोरे आते इतने घूम इंडिया हैगा भाई इंडिया च कुछ आप हम सच पास कर लगे हैं ये सच पास पार्ट टू है देखो अगर रोड खत्म है यह जो रोड से मैं निकल जाती हूँ इसलिए मैं किसी को ना नहीं लेके जाती मेरा कोई भरोसा नहीं मैं मुड़ा ना मुड़ा अगला भी मेरे ना जाऊ ना मेरे सिर चढ़ के मर तो यह बीजेपी ग्रस्त एरिया है फुली तो आई होप झंडे पे झंडा बीजेपी का झंडा चलो जी आई फील लाइक आई एम वेरी लक्की इनफ टू सी दिस ए नंदी जी की ना हाफ पूंछ है मतलब पूंछ कटी हुई है उन्होंने आंती पास ने जेड़े तुसी कर सकते हो कुंडली पास कुंडली मारो आके इतने चोबिया पास चोबर आवगे इतने सवेर का टाइम है तो मैं बार मौर रहा हले भी तो गड्डी च पेट्रोल पवाना वैसे तो 80 किलोमीटर की रेंज दस रहा पर भरवाना पैना मैं बाकी शांति बहुत है इतने बहुत ज़्यादा टूरिस्ट है ही नहीं है टूरिस्ट का नामो निशान नहीं है बाकी पहाड़ गंजे गंजे नंगे नंगे पहाड़ तो खाण पीन बड़ा लभना पैंता है बड़ी सर्च मारनी पैंती है इतने है तो है ढाबे चलो हले जी यार हिमाचली लोगों की आ मौज है आ फुहारे जो चलते ने इतनी धोई जानी इन्होंने कारा कुरा सोहना पानी आ रहा है मस्त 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 कलंदर हुआ वा इन्हों मेरी गड्डी और खड़ी है मतलब सॉरी मेरी नहीं मेरे ब्रदर की गड्डी और खड़ी है तो अच्छ मैं कार से मैं दस दवा थानू तो उत्थे दोनों कतूरुआं बैठी हैं पपीज़ बैठे ने उत्थे किते इन्हां नूं चक्कण चली हाँ तो उन्होंने दुधू वुधू पिलाइए तो उनकी मम्मा मैनू दिखती है नहीं आसे पासे किते भी इत्थे वापस छड़ जूंगी मैं इन्हां नूं आके चलो बच्चे उतारे जान हिमाचल च मिलता है जी सुपर होमोजनाइज्ड डबल टोन्ड मिल्क सुपर एच एफ मैंने लगे जी अमूल दूध है सुपर सुपर कुछ करके हैगा आप ले लिया तो वह पटूटिया देखा पिला गया जो पटूटियाँ पी गई वो वाली पटूटियाँ रहती हैं यहाँ पे वो भाग गए थे मम्मी के बिना कहीं और इधर रह रहे हैं कहीं पे तो वो ले गए उनको तो बस मैंने दूध का पैकेट भी उनको दे दिया हिमाचलियाँ नाल गल करते करते मेरी अपनी पंजाबी भी गायब हो गई सी और मैं दूध का पैकेट फिर मैं इन्हों ही दे दिता और मैं क्या उन्होंने किसी भांडे भुंडे पा के पिला देंगे तो आप हम चलते हैं वो सेफ है ये गुड डे डन गुड जॉब डन मैनू लगा दीवार तो की हुई है भी शायद इतने कुछ टुटा हुआ मैं जो नज़र फरमाई तो उत्थे कूड़े का पहाड़ है हे हिमाचलियो तुसी तो सुधर जाओ असी तो बिगड़े हुए हाँ तुसी की कर रहे हो यहो जी हरकत बाकी सब सुंदर ते अति सुंदर बड़ा सोहना घर बनया हुआ है बहुत ज़्यादा उच्चा पहाड़ ते बनया हुआ
ਪਤਾ ਨਹੀਂ ਹਿਮਾਚਲੀ ਕਿਵੇਂ ਉੱਥੇ ਤੱਕ ਸਮਾਨ ਲੈ ਕੇ ਜਾਂਦੇ ਆ, ਗਧੇ ਹੀ ਹੈ ਜਿਹੜੇ ਇਹਨਾਂ ਦਾ ਸਾਥ ਦੇਈ ਜਾਂਦੇ ਆ। ਅਤੇ ਇਕੱਲੇ ਇਕੱਲੇ ਘਰ ਦਿਖਦੇ ਨੇ ਇੱਥੇ, ਮਤਲਬ ਦੂਰ ਦੂਰ ਨੰਗੇ ਨੰਗੇ ਜਿਹੇ ਪਹਾੜ ਹੈ। ਵਧੀਆ ਹੈ, ਕੋਈ ਨਹੀਂ ਹੈਗਾ ਇੱਧਰ ਖਾਸ ਟੂਰਿਜ਼ਮ ਵੂਰਿਜ਼ਮ, ਵਧੀਆ ਸੇਫ ਹੈ, ਲੋਕਾਂ ਤੋਂ ਬਚਿਆ ਹੋਇਆ। ਕਿਆ ਹੋਇਆ ਵੈਸੇ, ਭੱਜੀ ਜਾਂਦੀ ਹੈ ਤੇਜ਼ ਤੇਜ਼, ਬੜੀ ਪਿੱਛੋਂ ਆ ਰਹੀ ਹੈ, ਮੈਂ ਨਾ ਰਨਿੰਗ ਕਰਦੀ ਹੋਈ ਹੁਣ ਉੱਪਰ ਚੜ੍ਹ ਜੂਗੀ ਇਹ ਅਸੀਂ ਸਪੀਡ 'ਚ। ਬਾਏ ਦ ਵੇ ਆ ਜਾਂਦਾ ਹੈ ਰਸਤਾ ਟਰੈਕ ਕੈਲਾਸ਼ ਪਰਬਤ ਦੇ ਦਰਸ਼ਨਾਂ ਤੱਕ, ਓਮ ਨਮਃ ਸ਼ਿਵਾਏ ਲਿਖਿਆ ਹੋਇਆ ਬੋਰਡ ਜੇ ਦੇ ਉੱਤੇ, ਸ਼ਾਇਦ ਇਹੀ ਹੋਵੇ, ਇਹ ਤਾਂ ਹੁਣ ਕੱਲ੍ਹ ਨੂੰ ਪਤਾ ਲੱਗ ਜੂਗਾ। ਅਤੇ ਰਸਤਾ ਬੜਾ ਡਰਾਵਣਾ ਹੈ, ਤਿੱਖੀ ਤਿੱਖੀ ਚੜ੍ਹਾਈਆਂ। ਬਰਮੌਰ ਇਲਾਕਾ ਸਿਰਫ 2 ਦਿਨ ਦਾ ਟ੍ਰਿਪ ਪਲਾਨ ਕਰਕੇ ਆਉਣ ਵਾਲਾ ਇਲਾਕਾ ਹੈ। ਪਹਿਲੇ ਦਿਨ ਤੁਸੀਂ ਰੁਕਦੇ ਹੋ, ਅਗਰ ਤੁਸੀਂ ਹਾਫ ਡੇ ਵੀ ਪਹੁੰਚਦੇ ਹੋ ਤੁਸੀਂ ਟੈਂਪਲ ਟੁੰਪਲ ਦੇਖੋਗੇ, ਆਸੇ ਪਾਸੇ ਘੁੰਮੋਗੇ ਫਿਰੋਗੇ, ਸ਼ਹਿਰ ਦੇ ਵਿੱਚ ਕੁਛ ਖਾਸ ਹੈ ਨਹੀਂ, ਬਿਲਕੁਲ ਸ਼ਾਂਤ ਸ਼ਹਿਰ ਹੈ, ਬਿਲਕੁਲ ਐਨੀਮੇਟਡ ਸਿਟੀ ਨਹੀਂ। ਅਗਰ ਤੁਸੀਂ ਸੋਚੋਗੇ ਵੀ ਤੁਹਾਡਾ ਇੱਥੇ ਕੋਈ ਟਾਈਮ ਪਾਸ ਹੋ ਜੂਗਾ, ਮੰਦਿਰ ਹੈ, ਮੰਦਿਰ ਦੇਖੋਗੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਅਗਲੇ ਦਿਨ ਮੋਰਨਿੰਗ ਦੇ ਵਿੱਚ ਆਪਣਾ ਟਰੈਕ ਸ਼ੁਰੂ ਕਰ ਦਿਓ, ਠੀਕ ਹੈ। ਆਸੇ ਪਾਸੇ ਸੇਮ ਰੂਟ, ਸੇਮ ਸੜਕਾਂ, ਸੇਮ ਗੰਜੇ ਗੰਜੇ ਪਹਾੜ, ਠੀਕ ਹੈ, ਨੰਗੇ ਨੰਗੇ ਪਹਾੜ, ਅਤੇ ਰਾਵੀ ਨਦੀ ਹੈ ਲੈਫਟ ਕਦੇ ਰਾਈਟ, ਠੀਕ ਹੈ ਜੀ। ਬਾਕੀ ਤੁਹਾਨੂੰ ਗੱਦੇ ਕੁੱਤੇ, ਗੱਦੀ ਕੁੱਤੇ ਔਰ ਸ਼ੈਪਰਡਸ ਮਿਲ ਜਾਣਗੇ, ਭੇਡੂ ਭੇਡਾਂ ਵਾਲੇ ਬਹੁਤ ਜ਼ਿਆਦਾ ਮਿਲਣਗੇ ਕਿਉਂਕਿ ਉਹਨਾਂ ਦਾ ਇਲਾਕਾ ਹੈ ਇਹ, ਠੀਕ ਹੈ। ਉਸ ਤੋਂ ਇਲਾਵਾ ਇੱਥੇ ਹਜੇ ਤੱਕ ਮੈਂ ਫਿਲਹਾਲ ਕੁਛ ਡਿਸਕਵਰ ਨਹੀਂ ਕੀਤਾ। ਹੋਰ ਫਿਲਹਾਲ ਜੋ ਆਪਾਂ ਦੇਖਿਆ ਉਹ ਹੈ ਵੈਲਕਮ ਟੂ ਕੁਗਤੀ ਵਾਈਲਡ ਲਾਈਫ ਸੈਂਚੁਰੀ, ਹੋਮ ਆਫ ਬਰਾਊਨ ਬੈਰ। ਮਿਲ ਸਕਦਾ ਸਾਨੂੰ ਕੋਈ ਬਰਾਊਨ ਬੈਰ ਇੱਥੇ? ਕੈਲਾਸ਼ ਪਰਬਤ ਦੇ ਦਰਸ਼ਨ ਤੋਂ ਪਹਿਲਾਂ ਇੱਕ ਨਾ ਬਰਮੌਣੀ ਮਾਤਾ ਕਰਕੇ ਹੈਗਾ ਮੰਦਿਰ, ਮੈਂ ਕੱਲ੍ਹ ਦੇਖ ਆਈ ਸੀ। ਅਤੇ ਉਹਦਾ ਕੀ ਕਹਿੰਦੇ ਹੁੰਦੇ ਆ ਟਰੈਕ, ਮਤਲਬ ਟਰੈਕ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਸ਼ਨਾਨ ਕਰਨਾ ਉੱਥੇ ਲੋਕਾਂ ਦੀ ਮਾਨਤਾ ਵੀ ਜ਼ਰੂਰੀ ਹੁੰਦਾ। ਸੋ ਮੇਰੇ ਸਾਹਮਣੇ ਇੱਕ ਬਹੁਤ ਬੜੀ ਨਾ ਧੌਲਾ ਧਾਰ, ਮਤਲਬ ਕੈਸਕੇਡ ਹੈ, ਮੈਂ ਦਿਖਾਉਂਦੀ ਹਾਂ ਤੁਹਾਨੂੰ। ਆਏ ਹਾਏ ਹਾਏ ਹਾਏ, ਬਹੁਤ ਜ਼ਿਆਦਾ ਬੜੀ, ਬਹੁਤ ਜ਼ਿਆਦਾ ਬੜੀ, ਬਹੁਤ ਜ਼ਿਆਦਾ ਬੜੀ, ਸਿੱਧਾ ਰਾਵੀ 'ਚ ਗਿਰਦੀ ਆਈ ਹੈ, ਉਹ ਰਾਵੀ ਹੋਈ ਹੈ ਇਹ, ਲੰਬੀ ਲੰਬੀ ਚੱਲ ਰਹੀ ਹੈ ਜਿਹੜੀ, ਬਹੁਤ ਸੋਹਣੀ ਹੈ, ਬਹੁਤ ਜ਼ਿਆਦਾ ਸੋਹਣੀ ਹੈ, ਪੇਂਟਿੰਗਸ ਵਾਲਾ ਕੰਮ ਹੈ ਬਈ। ਅਗਲਿਆਂ ਨੇ ਨੋਟਿਸ ਲਿਖ ਕੇ ਲਾਇਆ ਹੋਇਆ ਦਰੌੜ ਨਾਮ ਦੀ ਜਗ੍ਹਾ ਹੈ, ਅਤੇ ਦਰੌੜ 'ਤੇ ਉਹਨਾਂ ਨੇ ਨੋਟਿਸ ਲਿਖ ਕੇ ਲਾਇਆ ਹੋਇਆ ਦੈਟ ਦਿਸ ਇਜ਼ ਅ ਬੀਅਰ ਕੰਟਰੀ, ਮਤਲਬ ਬੈਰ ਕੰਟਰੀ, ਡੋਂਟ ਵਾਕ ਲੈਨ। ਤੁਸੀਂ ਇਕੱਲੇ ਹੋਏ ਅਤੇ ਤੁਹਾਨੂੰ ਬਾਲੂ ਟੱਕਰ ਗਿਆ, ਆਪਣੀ ਜਾਨ ਬਚਾ ਲਿਓ। ਬੱਲੇ ਦੁਕਾਨਾਂ ਹੈ ਇੱਥੇ ਦੋ ਚਾਹ ਪਾਣੀ ਵਾਲੀਆਂ। ਓਹ ਰਸਤਾ ਅਲਟੀਮੇਟ ਰਸਤਾ, ਕਿੱਡੀ ਸੋਹਣੀ ਲੋਕੇਸ਼ਨ ਹੈ, ਬਟ ਇਹ ਬਾਲੂਆਂ ਦੀ ਲੋਕੇਸ਼ਨ ਹੈ, ਬੰਦਿਆਂ ਦੀ ਲੋਕੇਸ਼ਨ ਨਹੀਂ, ਮਤਲਬ ਜਾਨਵਰਾਂ ਦੀ ਲੋਕੇਸ਼ਨ ਜ਼ਿਆਦਾ ਸੋਹਣੀ ਹੈ, ਬੰਦਿਆਂ ਦੀ ਲੋਕੇਸ਼ਨ ਦੇਖ, ਲੁਕਸ ਲਾਈਕ ਕੈਨੇਡਾ, ਲੁਕਸ ਲਾਈਕ ਹਿਮਾਲਿਆ। ਇੰਨੇ ਜ਼ਿਆਦਾ ਵਾਟਰਫਾਲ ਨੇ ਨਾ, ਇੰਨੇ ਜ਼ਿਆਦਾ ਵਾਟਰਫਾਲ, ਪਰ ਮੇਰੇ ਹਿਸਾਬ ਨਾਲ ਭਾਲੂ ਬਾਹਰ ਆਉਂਦੇ ਨੇ ਸਰਦੀਆਂ 'ਚ, ਪਤਾ ਨਹੀਂ ਸ਼ਾਇਦ ਗਰਮੀਆਂ 'ਚ ਬਾਹਰ ਆਉਂਦੇ ਨੇ, ਕਿਉਂਕਿ ਉਹਨਾਂ ਦਾ ਇੱਕ ਹਾਈਬਰਨੇਸ਼ਨ ਪੀਰੀਅਡ ਹੁੰਦਾ, ਮਤਲਬ ਉਹ 6 ਕੁ ਮਹੀਨੇ ਰੈਸਟ ਕਰਦੇ ਨੇ। ਅਤੇ ਇੱਕ ਵਾਟਰਫਾਲ ਆ ਰਿਹਾ ਹੋਰ, ਇੱਕ ਮੈਨੂੰ ਖੱਡ ਦਿਖੀ ਆ, ਅਤੇ ਖੱਡ ਪ੍ਰੋਬੇਬਲੀ ਕਿਸੇ ਜਾਨਵਰ ਦੀ ਆ, ਬਾਲੂ ਨਹੀਂ ਹੋਣਾ ਚਾਹੀਦਾ। ਦਿਖਦੀ ਹੈ ਖੱਡ ਆ ਰਹੀ, ਕੋਈ ਨਾ ਕੋਈ ਪੱਕਾ ਹੋਊਗਾ, ਜਾਂ ਫੌਕਸ ਹੋਊਗੀ, ਲੋਮੜੀ ਹੋਊਗੀ। ਹਾਏ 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 ਹਾਏ, ਵਾਟਰਫਾਲ। ਵਹਿਮ, ਮੇਰਾ ਬਹੁਤ ਬੜਾ ਵਹਿਮ, ਮੈਨੂੰ ਲੱਗਿਆ ਸ਼ਾਇਦ ਭਾਲੂ ਦੀ ਜਗ੍ਹਾ ਭਾਲੂ ਹੋਊਗਾ, ਪਰ ਨਹੀਂ, ਲੱਕੜੀਆਂ ਦਾ ਇੰਤਜ਼ਾਮ ਕਰਿਆ ਹੋਇਆ, ਬੋਤਲਾਂ ਆਲਰੇਡੀ ਫੋੜ ਕੇ ਸੁੱਟੀਆਂ ਹੋਈਆਂ, ਇਹ ਬੰਦਿਆਂ ਦੀ ਕਰਤੂਤ ਹੈ। ਦੇਖਦੀ ਆ ਮੇਰੇ ਪਿੱਛੇ ਬੋਤਲਾਂ, ਪਤਾ ਨਹੀਂ ਕਿਹੜੀ ਹੈ। ਮੈਂ ਇਸ ਟਾਈਮ ਮੈਂ ਟੋਟਲੀ ਕੁਗਤੀ ਫੋਰੈਸਟ ਰਿਜ਼ਰਵ ਦੇ ਅੰਦਰ, ਲਿਟਰਲੀ ਫੋਰੈਸਟ ਹੈ ਇਹ, ਸ਼ਕਲ ਤੋਂ ਹੀ ਲੱਗਦਾ ਕਿ ਫੋਰੈਸਟ ਹੈ। ਲਓ ਫਿਰ ਫੋਰੈਸਟ ਦੇ ਨਜ਼ਾਰੇ ਲਓ। ਮੇਰੀ ਗੱਡੀ ਨੂੰ ਬੈਕ ਜਾਣਾ ਪੈ ਰਿਹਾ, 2-3 ਗੱਡੀਆਂ ਆਲਰੇਡੀ ਉੱਥੇ ਲੱਗੀਆਂ ਹੋਈਆਂ। ਵੇ ਚੱਲ ਤੋ, ਚੱਲ ਤੋ, ਛਛੁੰਦਰ ਜਿਹਾ ਕੀ ਖਾ ਰਿਹਾ, ਕੀ ਖਾ ਰਿਹਾ, ਖਾ ਗਿਆ ਨਾ ਕੀੜਾ ਕੋਈ। ਮੇਰੇ ਰੁਕਣ ਦਾ ਕਾਰਨ ਆਹ ਵੈਨ ਆ ਰਹੀ ਹੈ ਪਿੱਛੇ,
ਕੁੱਤੇ ਦੇ ਅੱਗੇ ਆ ਰਹੀ ਹੈ ਇੱਕ ਕਾਰ ਰੈੱਡ ਕਲਰ ਦੀ, ਉਹਨੇ ਨਿਕਲਣਾ, ਇਹਨੇ ਵੀ ਨਿਕਲਣਾ, ਆਪਾਂ ਅੱਗੇ ਜਾਣਾ। ਤੇ ਇੱਥੇ ਇੱਕ ਹੋਮ ਸਟੇ ਵੀ ਹੈਗਾ, ਮੈਂ ਹੈਰਾਨ ਹੋਮ ਸਟੇ ਦੇਖ ਕੇ, ਬਈ ਬੜਾ ਸਕਿੱਲ ਚਾਹੀਦਾ ਆਫ ਰੋਡਿੰਗ ਦੇ, ਤਾਂ ਵੀ ਸਕਿੱਲ ਚਾਹੀਦਾ, ਚਾਹੇ ਕਾਰ ਹੈ ਚਾਹੇ ਟਰੱਕ ਹੈ ਚਾਹੇ ਬੱਸ ਹੈ, ਸਕਿੱਲ ਚਾਹੀਦਾ ਪੂਰਾ ਫੁੱਲ ਔਨ ਸਕਿੱਲ। ਆਪਾਂ ਪਾ ਲਿਆ ਜੀ ਬੈਕ ਗੇਅਰ ਉੱਪਰ ਕਿਉਂਕਿ ਹੈਗਾ ਟ੍ਰੈਫਿਕ, ਤੇ ਕੰਟੈਕਟ ਤੱਕ ਦੇਖਾਂਗੇ, ਅਗਰ ਜਾਣਾ ਹੋਇਆ ਤਾਂ ਉੱਪਰ ਕੰਟੈਕਟ ਤੱਕ ਅਸੀਂ ਚਲੇ ਜਾਊਂਗੇ। ਅਦਰਵਾਈਜ਼ ਮੈਂ ਜਿੱਥੇ ਬੜੀ ਸਾਰੀ ਵਾਟਰਫਾਲ ਦੇਖੀ ਸੀ, ਲੋਕ ਦੇਖੇ ਸੀ ਰੁਕੇ ਹੋਏ, ਮੈਂ ਉੱਥੇ ਜਾਊਂਗੀ, ਮੈਂ ਰੁਕੂੰਗੀ ਅਤੇ ਮੈਂ ਥੋੜ੍ਹੇ ਜਿਹੇ ਚੌਂਚਲੇ ਕਰੂੰਗੀ ਇੱਥੇ ਜਾ ਕੇ। ਮੇਰੇ ਕੋਲ ਜਿਹੜਾ ਸਮਾਨ ਪਿਆ ਮੈਂ ਕੱਢੂੰਗੀ, ਖਾਊਂਗੀ, ਪੜਾਊਂਗੀ ਅਤੇ ਤੁਹਾਨੂੰ ਵੀ ਦਿਖਾਊਂਗੀ ਮੈਂ ਕੀ ਸੰਦ ਭਾਂਡੇ ਚੁੱਕੀ ਫਿਰਦੀ ਹੈ ਨਾਲ। ਦੈਟਸ ਦ ਰੀਜ਼ਨ। ਬਾਕੀ ਯਹਾਂ ਪੇ ਲਿਖਾ ਹੁਆ ਹੈ, ਯਹਾਂ ਪੇ ਬਾਗ ਵੀ ਹੈ, ਬਾਗ। ਬਸ ਮੈਂ ਇੱਥੇ ਕਿਤੇ ਰੁਕੂੰਗੀ ਕਿਉਂਕਿ ਇੱਥੇ ਇੱਕ ਵਾਟਰਫਾਲ ਜਿਹਾ, ਉਹ ਬੜਾ ਸੋਹਣਾ ਵਾਟਰਫਾਲ ਦਾ ਦਿਖਦਾ। ਇੱਥੇ ਆਪਾਂ ਕਿਤੇ ਗੱਡੀ ਲਾ ਕੇ ਅਤੇ ਇੱਥੇ ਆਪਾਂ ਪੁੱਠੇ ਸਿੱਧੇ ਕੰਮ ਕਰਾਂਗੇ, ਚਾਹ ਪਾਣੀ ਬਣਾਵਾਂਗੇ, ਦੁੱਧ ਦਾ ਇੱਕ ਪੈਕਟ ਪਿਆ ਮੇਰੇ ਕੋਲ, ਉਹਨੂੰ ਇਸਤੇਮਾਲ ਕਰਨਾ ਮੈਂ। ਸੋ ਮੇਰਾ ਪਲਾਨ ਹੈ ਇੱਥੇ ਰੁਕਣੇ ਦਾ, ਵਾਟਰਫਾਲਾਂ ਦੇ ਕੋਲ, ਅਤੇ ਮੈਂ ਹੁਣ ਆਪਣੇ ਸ਼ਸਤਰ ਕੱਢੂੰਗੀ ਥੋੜ੍ਹੀ ਦੇਰ ਬਾਅਦ, ਅਤੇ ਮੈਨੂੰ ਲੱਗਦਾ ਮੈਨੂੰ ਪਜਾਮਾ ਚੇਂਜ ਕਰ ਲੈਣਾ ਚਾਹੀਦਾ ਅਤੇ ਫੋਟੋਆਂ ਖਿਚਵਾ ਲੈਣੀਆਂ ਚਾਹੀਦੀਆਂ ਸੋਹਣੀਆਂ ਸੋਹਣੀਆਂ। ਪਾਣੀ ਪਾਣੀ ਪਾਣੀ, ਪਰ ਹਿਮਾਚਲ ਵਾਲਿਆਂ ਦੀ ਹੈਗੀਆਂ ਤਾਂ ਮੌਜਾਂ ਹੀ ਆ। ਬਾਗ ਬੂਗ ਨੂੰ ਪਾਣੀ ਪੀਣ ਦੀ ਤਾਂ ਕੋਈ ਕਮੀ ਨਹੀਂ ਹੋਊਗੀ, ਜੇ ਜ਼ਿੰਦਗੀ ਤੋਂ ਦੁਖੀ ਹੋਊਗਾ ਡੁੱਬ ਕੇ ਮਰ ਵੀ ਜਾਊਗਾ, ਪਾਣੀ ਇੰਨਾ ਇੱਥੇ, ਇੱਧਰ ਵੀ ਜਾਂਦਾ ਝਰਨਾ ਜਿਹਾ ਪਾਣੀ ਦਾ, ਉਹ ਜਾ ਰਿਹਾ ਪਾਣੀ। ਆਹ ਤਾਜ਼ਾ ਤਾਜ਼ਾ ਕਿਸੇ ਨੇ ਕੇਲਾ ਖਾਧਾ ਹੋਇਆ, ਅੱਧਾ ਕੁ ਇੱਥੇ ਕੁ ਪਿਆ। ਸੁਪਰ ਦੁੱਧ ਪਾਇਆ ਜਾਊਗਾ, ਪਹਿਲਾਂ ਸੁਪਰ ਦੁੱਧ ਪਾਓ, ਕਿਤੇ ਨਾ ਹੋਵੇ ਦੁੱਧ ਖਿਲਰ ਜਾਵੇ। ਜਾਜ਼ਨ ਪਾਉਣਾ ਥੋੜ੍ਹਾ ਪਾਉਂਦਾ, ਥੋੜ੍ਹਾ ਜਿਹਾ ਰੱਖ ਲੈਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਕਾਫੀ, ਇਹਦੇ ਵਿੱਚ ਆਪਾਂ ਹੁਣ ਕਾਫੀ ਪਾਣੀ ਹੈ, ਕਾਫੀ ਬ੍ਰਾਂਡ ਨਿਊ ਕਾਫੀ, ਤਾਂ ਕਿ ਸਾਡਾ ਕਪਾਟ ਖੁੱਲ੍ਹ ਜਾਵੇ। ਅਸੀਂ ਹੁਣ ਲੋੜ ਤੋਂ ਜ਼ਿਆਦਾ ਕਾਫੀ ਪਾਵਾਂਗੇ, ਲੋੜ ਤੋਂ ਜ਼ਿਆਦਾ ਹੀ ਪਾਈ ਹੈ ਮੈਂ, ਠੀਕ ਹੈ ਠੀਕ ਹੈ, ਲੋੜ ਤੋਂ ਜ਼ਿਆਦਾ ਕਾਫੀ ਪਾਵਾਂਗੇ। ਚੀਨੀ ਘੱਟ ਰੱਖਾਂਗੇ, ਇਹ ਸਾਡਾ ਚਮਕੀਲਾ ਜਿਹਾ ਚੀਨੀ ਦਾ ਬੋਰਾ, ਚਾਰ ਕੁ ਦਾਣੇ ਖਿਲਰ ਚੁੱਕੇ ਨੇ, ਹੁਣ ਕੀੜੀਆਂ ਨੇ ਆ ਜਾਣਾ ਗੱਡੀ। ਥੋੜ੍ਹੀ ਹੋਰ ਪਾ ਲੈਂਦੇ ਹਾਂ ਚੀਨੀ, ਵਾ ਬੋਲਦਾ। ਇਹ ਬਲੈਂਡਰ ਜੈੱਟ ਜਿਹੜਾ ਹੈਗਾ ਇਹ ਓਰਿਜਨਲ ਹੈ, ਇਹ ਅਮਰੀਕਾ ਤੋਂ ਆਇਆ ਹੋਇਆ ਅਤੇ ਇਹਦੇ 'ਤੇ ਮੈਂ 2500 ਰੁਪਏ ਲਾਇਆ ਹੋਇਆ, ਤਾਂ ਹੀ ਮੈਂ ਤੁਹਾਨੂੰ ਦੁਕਾਨ ਸ਼ੋਸ਼ੇ ਕਰਨੇ ਬਣਦੇ ਨੇ। ਹੁਣ ਬਟਨ ਬੁਟਨ ਦੇ ਨਾਲ ਆਪਾਂ ਸਟਿੰਗ ਓਪਰੇਸ਼ਨ ਲਾਵਾਂਗੇ ਕਿਸੇ ਤਰੀਕੇ, ਤਾਂ ਇਹ ਚੱਲੂਗਾ ਕਿਉਂਕਿ ਦੇਖੋ ਆਈਡੀਆ ਮੈਨੂੰ ਵੀ ਨਹੀਂ ਹੈਗਾ। ਮੋਟਰਸਾਈਕਲ ਮੋਟਰਸਾਈਕਲ, ਇਹ ਬੇਵਕੂਫ ਕਿੱਥੇ ਚੱਲੇ ਨੇ, ਅੱਗੇ ਬਰਾਤ 'ਚ ਖੜਨਾ ਇਹਨਾਂ ਨੇ, ਮੈਨੂੰ ਦੱਸਦੀ ਇਹਨਾਂ ਨੂੰ। ਫੋਮ ਵਾਲੀ ਕਾਫੀ, ਉਹ ਲੈ ਬੜੀ ਝੱਕ ਝੁੱਕ ਦੀ ਬਣਾਤੀ ਇਹਨੇ, ਵਾਹ। ਇੱਕ ਵਾਰੀ ਫੇਰ ਦੱਬਦੇ ਹਾਂ, ਕੌਫੀ ਸਾਡੀ ਰੈਡੀ ਆ ਅਤੇ ਹੁਣ ਅਸੀਂ ਬਾਹਰ ਜਾ ਕੇ ਕੌਫੀ ਪੀਵਾਂਗੇ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਦੁੱਧ ਹੋਰ ਪਾ ਕੇ ਨਾ ਇੱਕ ਵਾਰੀ ਸ਼ੇਕ ਕਰਕੇ ਅਤੇ ਫਿਰ ਕੱਪ 'ਚ ਪਾ ਕੇ ਮੈਂ ਕੌਫੀ ਪੀਊਂ, ਪਹਾੜਾਂ 'ਚ ਥੋੜ੍ਹੀ ਜਿਹੀ ਮਿੱਟੀ ਵੀ ਪਵਾਂਗੇ ਉਹਦੇ 'ਚ, ਬਾਹਰ ਉੱਡਦੀ ਪਈ ਆ। ਕਾਰਤਿਕ ਸਵਾਮੀ ਦਾ ਇੱਥੇ ਐਕਚੁਅਲੀ ਇਹਦੇ ਵਿੱਚ ਇੱਕ ਟੈਂਪਲ ਹੈ, 4 ਕਿਲੋਮੀਟਰ ਚੜ੍ਹਾਈ ਹੈ ਜਿਹੜੀ ਪੈਦਲ ਚੱਲ ਕੇ ਜਾਣਾ ਪਊਗਾ, ਮੈਨੂੰ ਕੋਈ ਵਹੀਕਲ ਨਹੀਂ ਜਾਂਦਾ। ਅੱਗੇ ਹੋਮ ਸਟੇਜ਼ ਵਗੈਰਾ ਬਣ ਰਹੇ ਨੇ ਇੱਥੇ ਅਤੇ ਅੱਗੇ ਔਖਾ ਰਸਤਾ ਅਤੇ ਆਹ ਸ਼ਸਤਰ ਜਿਹਾ ਬੜਾ ਮਿਲਦਾ ਇੱਥੇ ਰਸਤਿਆਂ ਦੇ ਵਿੱਚ। ਐਨੀਵੇਜ਼ ਪਾਰਕਿੰਗ ਇੱਥੇ ਤੱਕ ਹੀ ਹੈ, ਅੱਗੇ ਜਾ ਨਹੀਂ ਹੁੰਦਾ ਹੈਗਾ ਗੱਡੀਆਂ ਤੋਂ। ਅਤੇ ਆਈ ਕੈਨੋਟ ਗੋ ਬਿਕੋਜ਼ ਆਈ ਹੈਵ ਸਮ ਵਰਕ ਐਜ਼ ਵੈਲ, ਤਾਂ ਫਿਰ ਅੱਜ ਪੋਸੀਬਲ ਨਹੀਂ ਹੈ। ਸੋ ਨੈਕਸਟ ਟਾਈਮ ਕਦੇ ਫਿਰ ਮੇ ਬੀ
ਹੁਣ ਮੈਂ ਵਾਪਸ ਜਾਣਾ ਸੋ ਟੈਂਪਲ ਨੋ ਟੈਂਪਲ ਅੱਜ ਤਾਂ ਨਹੀਂ ਹੋਏਗਾ ਟੈਂਪਲ ਚਲੋ ਚਲਤੇ ਹੈ ਘਰ ਮੁੜਨ ਲਾਇਕ ਵੀ ਜਗ੍ਹਾ ਨਹੀਂ ਹੈ ਇੰਨਾ ਜ਼ਿਆਦਾ ਰਿਸਕੀ ਰੂਟ ਹੈ ਸੋ ਕਾਰਤਿਕ ਸਵਾਮੀ ਟੈਂਪਲ ਹੈ ਇੱਥੇ 4 ਕਿਲੋਮੀਟਰ ਚੜ੍ਹਾਈ ਚੜ੍ਹਾਈ ਚੜ੍ਹਨ ਨੂੰ ਹੀ ਟਾਈਮ ਲੱਗੇਗਾ ਉਤਰਨ ਨੂੰ ਤਾਂ ਕਿਆ ਟਾਈਮ ਲੱਗਣਾ ਸੋ ਆਈ ਡੋਂਟ ਹੈਵ ਟਾਈਮ ਟੂ ਗੋ ਅਪ ਅੰਟਿਲ ਦ ਟੈਂਪਲ ਸੋ ਆਈ ਹੈਵ ਟੂ ਰਿਟਰਨ ਬੈਕ ਫਰੋਮ ਹੇਅਰ ਔਰ ਅਗਰ ਅੱਜ ਜਿਹਦੇ ਚੱਕਰ 'ਚ ਮੈਂ ਵਾਪਸ ਜਾ ਰਹੀ ਹਾਂ ਨਾ ਅਗਰ ਅੱਜ ਉਹ ਨਾ ਇਨਸਾਨ ਆਈ ਉਹਦੇ ਹੱਡੀਆਂ ਤੋੜ ਦੂੰਗੀ ਮੈਂ ਅੱਜ ਆਂਟੀਆਂ ਇੰਨਾ ਜ਼ਿਆਦਾ ਸਮਾਨ ਲੈ ਕੇ ਬੈਠ ਗਈਆਂ ਸੰਡੇ ਹੈ ਔਰ ਕੋਈ ਬੱਸ ਵੀ ਹੈ ਨਹੀਂ ਜਿਹੜੀ ਆਊਗੀ ਕਿਉਂਕਿ ਆਲਰੇਡੀ 3 ਵਜੇ ਕਹਿ ਰਹੇ ਨੇ ਕਿ ਬੱਸ ਆਏਗੀ 2:41 ਹੋ ਗਿਆ ਤੇ ਪਤਾ ਨਹੀਂ ਬੱਸ ਦਾ ਆਉਣ ਜਾਣ ਹੈ ਜਾਂ ਨਹੀਂ ਹੈ ਤੇ ਕੋਲੋ ਕੋਲ ਆਲੂ ਦੇ ਬੋਰੇ ਆ ਬਹੁਤ ਬੜੇ ਬੜੇ ਮੇਰੀ ਡਿੱਗੀ 'ਚ ਆਲਰੇਡੀ ਬਹੁਤ ਜ਼ਿਆਦਾ ਸਮਾਨ ਹੈ ਗੱਡੀ ਦੀ ਡਿੱਗੀ ਭਰੀ ਪਈ ਆ ਮੈਂ ਤਾਂ ਹੀ ਭਾਈ ਗੱਡੀ ਲਈ ਹੋਈ ਆ ਇਸ ਵਾਰ ਕਿਉਂਕਿ ਸਮਾਨ ਜ਼ਿਆਦਾ ਮੇਰੇ ਕੋਲ ਸੋ ਅਗਰ ਉਹ ਇਕੱਲੀਆਂ ਹੁੰਦੀਆਂ ਇੱਕ ਤਾਂ ਆਲੂ ਦੇ ਬੋਰੇ ਹੁੰਦੇ ਤਾਂ ਠੀਕ ਹੈ ਰੱਖ ਲੈਂਦੇ ਉਹ ਆਲੂ ਉਲੂ ਦੇ ਬੋਰੇ ਪਤਾ ਨਹੀਂ ਕਿਆ ਕਿਆ ਹੈਗਾ ਉਹਨਾਂ ਕੋਲ ਸੋ ਔਖਾ ਹਿਮਾਚਲ ਦੇ ਵਿੱਚ ਆਹ ਪੁਲ ਦੇ ਉੱਤੇ ਮੈਂ ਫਿਰ ਇੱਕ ਦੁੱਲਾ ਦੇਖਿਆ ਡਰੈਸ ਬੜੀ ਘੈਂਟ ਸੀ ਅਤੇ ਮੈਨੂੰ ਸਮਝ ਹੀ ਨਹੀਂ ਆਈ ਪਹਿਲਾਂ ਕੁੜੀਆਂ ਵਾਲੀ ਹੈ ਕਿ ਮੁੰਡਿਆਂ ਵਾਲੀ ਹੈ ਬਈ ਫਿਰ ਮੈਂ ਇੱਥੇ ਮੇਤੋਂ ਆਡੀਓ ਖਰਾਬ ਹੋ ਗਈ ਅਤੇ ਮੈਂ ਕਹਿ ਰਹੀ ਸੀਗੀ ਕਿ ਹਿਮਾਚਲ ਦੇ ਵਿੱਚ ਪਤਾ ਨਹੀਂ ਇਹੋ ਜਿਹਾ ਸਾਹ ਨਿਕਲਿਆ ਹੋਇਆ ਬਈ ਵਿਆਹ ਆਏ ਹੋਇਆ ਮੈਨੂੰ ਕਿਸੇ ਵਿਆਹ 'ਤੇ ਜਾਣ ਦਾ ਮੌਕਾ ਨਹੀਂ ਮਿਲਿਆ ਹਿਮਾਚਲੀ ਜੇ ਕੋਈ ਦੇਖਦਾ ਹੋਵੇ ਤਾਂ ਮੈਨੂੰ ਬੁਲਾ ਲਿਓ ਪਲੀਜ਼ ਅਨਐਕਸਪੈਕਟਿਡ ਵਾਲਾ ਆਫ ਰੋਡ ਹੋ ਗਿਆ ਵਾਟਰਫਾਲ ਆਏ ਹਾਏ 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 ਨਜ਼ਾਰੇ ਵਾਲਾ ਰਸਤਾ ਬਾਈ ਕਿਸੇ ਨੇ ਆਉਣਾ ਹੋਇਆ ਆ ਜਾਇਓ ਗਾੜੀ ਉਤਰਨਾ ਮਨਾ ਹੈ ਫਿਰ ਵੀ ਗਾੜੀ ਉਤਰ ਰਹੀ ਹੈ ਦੁਲਾ ਦੁਲਹਨ ਸਾਹ ਅੱਛਾ ਨਿਕਲਿਆ ਹੋਇਆ ਦੁਸ਼ਹਿਰੇ ਦੇ ਦਿਨਾਂ 'ਚ ਵਿਆਹ ਹੀ ਵਿਆਹ ਹੋ ਰਿਹਾ ਹਿਮਾਚਲ 'ਚ ਹੁਣੇ ਗੱਡੀ ਜਾਊਗੀ ਇੱਥੋਂ ਯਾਰ ਆਹ ਦੁੱਲੇ ਦੀ ਡਰੈਸ ਹੋਰ ਆ ਦੁੱਲੇ ਦੇ ਨਾਲ ਇੱਕ ਦੁੱਲੇ ਦੀ ਭੈਣ ਬੈਠੀ ਆ ਬੜੀ ਸਾਰੀ ਨੱਥ ਪਾਈ ਹੋਈ ਆ ਉਹਦੇ ਆ ਇਹਨਾਂ ਦੀ ਫੈਮਿਲੀ ਮੈਂਬਰ ਕੋਈ ਉਤਰ ਰਿਹਾ ਫਟਾਂ ਫਟਾਂ ਖਿਚਾਣਗੇ ਇੱਥੇ ਇਹ ਬਈ ਉਰੇ ਦੀਆਂ ਕੁੜੀਆਂ ਸਲਵਾਰ ਸੂਟ ਪਾਉਂਦੀਆਂ ਚੰਡੀਗੜ੍ਹ ਜਾ ਕੇ ਕਿਆ ਪਾਉਂਦੀਆਂ ਉਹ ਨਹੀਂ ਮੈਨੂੰ ਪਤਾ ਇਹ ਚੰਡੀਗੜ੍ਹ ਵਾਲੇ ਦੱਸਣਗੇ ਪੁਲ 'ਤੇ ਲਿਖਿਆ ਹੋਇਆ ਵੀ ਗੱਡੀ ਨਹੀਂ ਲਿਜਾਣੀ ਹੈਗੀ ਪੁਲ ਦੇ ਉੱਪਰ ਉਹਦੀ ਬਾਈ ਲੈ ਕੇ ਜਾਊਗਾ ਅੱਛਾ ਦੁੱਲਾ ਇਹ ਗਈ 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 ਲੱਕੜੀ ਦਾ ਪੁਲ ਹੈ ਯਾਰ ਉਹ ਮੈਂ ਉਹ ਸਾਰਾ ਹਿੱਲਦਾ ਚਾਰ ਬੰਦੇ ਤਾਰੇ ਨੇ ਪਹਿਲਾਂ ਯਾਰ ਪਹਿਲੀ ਵਾਰ ਦੇਖੀ ਹੈ ਮੈਂ ਦੁੱਲੇ ਦੀ ਡਰੈਸ ਯਾਰ ਇੰਡੀਆ ਘੁੰਮਣ ਆ ਰਹਾ ਬਾਈ ਗੋਡ ਤਾਂ ਵੀ ਨਹੀਂ ਗੋਰੇ ਆਉਂਦੇ ਇੱਥੇ ਘੁੰਮਣ ਇੰਡੀਆ ਹੈਗਾ ਬਈ ਇੰਡੀਆ 'ਚ ਕੁਛ ਆਪਾਂ ਹੁਣ ਸੱਚ ਪਾਸ ਕਰਨ ਲੱਗੇ ਹਾਂ ਇਹ ਸੱਚ ਪਾਸ ਪਾਰਟ 2 ਹੈ ਅਤੇ ਕਾਰ 'ਚ ਹੋਣ ਲੱਗਿਆ ਇਹ ਐਵੇਂ ਦੀ ਆ ਸੱਚ ਪਾਸ ਜਿਹਨਾਂ ਨੇ ਕੀਤਾ ਹੋਇਆ ਉਹਨਾਂ ਨੂੰ ਪਤਾ ਹੀ ਆ ਵੀ ਕਿੱਦਾਂ ਦਾ ਹੈ ਕਿੱਦਾਂ ਦਾ ਨਹੀਂ ਹੈਗਾ ਲਿਟਰਲੀ ਐਵੇਂ ਦਾ ਹੀ ਆ ਕਹੀਂ ਸੇ ਵੀ ਪੱਥਰ ਆ ਰਹੇ ਹੈ ਕਿਤਨੇ ਵੀ ਪੱਥਰ ਆ ਰਹੇ ਹੈ ਕੈਸੇ ਵੀ ਪੱਥਰ ਆ ਰਹੇ ਹੈ ਔਰ ਕੈਸਾ ਵੀ ਟਰਨ ਆ ਰਹਾ ਹੈ ਉਹ ਤੇਰੀ ਆਲਟੋ ਜਿੰਦਾਬਾਦ ਬਈ ਜਿਹਨੇ ਵੀ ਆਲਟੋ ਬਣਾਈ ਆ ਉਹ ਬੰਦੇ ਨੂੰ ਪਾਰੀ ਦੇਣੀ ਪੈਣੀ ਆ ਮੈਂ ਤਾਂ ਨਹੀਂ ਦਊਂਗੀ ਕੋਈ ਹੋਰ ਦੇ ਆਵੇ ਜਾ ਕੇ ਆਹ ਟਰਨ ਦੇ ਉੱਤੇ ਉੱਪਰ ਇੱਕ ਗੱਡੀ ਆਉਂਦੀ ਸੀਗੀ ਮੋੜ ਮੜੀ ਆ ਬੜਾ ਔਖਾ ਕੀਤਾ ਪਹਿਲਾਂ ਇੱਕ ਗੱਡੀ ਰੁਕੀ ਫਿਰ ਦੂਜੀ ਚੜ੍ਹੀ ਹੈਲੋ ਦੁਬਾਰਾ ਨਹੀਂ ਕਿਤੇ ਕਰ ਲਾਂਗੇ ਬਾਈਕ ਤੇ ਸ਼ਾਇਦ ਵਹਿ ਦੁਲਹਨ ਯਹੀ ਸੇ ਗਈ ਹੈ ਯਹ ਹੈ ਪਹਾੜੋਂ ਵਾਲਾ ਘਰ
और यहाँ पे बढ़ रही होगी दाम और बट रही होगी दारू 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 टिंचक पूजा याद आ गई यार। वैसे क्या इलाके हैं, मतलब देखो अगर रोड खत्म है यह जो रोड आते मैं निकल जानी है, इसलिए मैं किसी को ना ले लेके जाती, मेरा कोई भरोसा नहीं, मैं मुड़ा ना मुड़ा अगला भी मेरे नाल जाऊ ना मेरे सिर चढ़ के मरू, इस करके ऊपर किसी को ना ले जाते, दैट इज द रीजन। हेलो एकदम टर्न है। देखो जी बहुत जने कहते हैं कि तुम सानू नाल लेके चलो अगली बार जो जाओगे ट्रिप ते टूर ते, आ रूट है हूँ, इस रूट ते मेरे नाल कुछ हो जाए गड्डी नाल कुछ हो जाए तो मैं किड़ा रूट फड़ लवा, किन्ने बजे पहुंचा, रुकने नू मिलूगा नहीं मिलूगा, मैं आप मेरे बिल्कुल नखरे नहीं है भी मैं है ना 1500 वाला रूम लेना या 3500 वाला रूम लेना, नहीं मैनू लग्जरी चाहिए है। मेरा तो दो दिन अगर नहीं ना होया ना ट्रिप ते मेरे बिना ना भी सर जू ठीक है, पर यह जी नौबत कदे आँदी नहीं, बट एवें है भी रूट्स आर यू नो अनप्रिडिक्टेबल, क्योंकि मेरा यह नहीं होंगे कि हाँ जी 3 दिन का प्लान बनाया तो तीनों दिन अपन ने है ना बस 3 दिन का ही टूर करना है या 4 दिन का ही टूर करना है तो बस इधर ही जाना है इतें ही रुकना इतें ही खाना, मेरा एवं का कुछ फिक्स नहीं हों। मेरी गड्डियाँ बई मेरे को मेरी ब्रदर की गड्डी है या मेरे को मेरी गड्डी है, साढ़े को बड़िया गड्डिया नहीं है, सो इन्हों ले जाना पहाड़ा तो बहुत ईजी होंगे, इसलिए सोच के लिया हुई ने यह कि पहाड़ा तो इन्हों ले जाना बहुत ईजी होंगे, कितने भी टर्न कितने भी घुसना बड़ा आसान है, मोड़ना खड़ा पार्किंग करनी, सो बई इन्ना लोड नहीं मैं ले जा सकती अपने नाल। रही गल बाइक की, मैनू सामने वाले की बाइकिंग का नहीं पता, चाहे वह मुंडा है चाहे वह कुड़ी है मैनू नहीं पता वो बाइकिंग कहो जी, उन्हें कि प्रैक्टिस की हुई है कि प्रैक्टिस नहीं की हुई, कितों कोचिंग ली हुई भी है या कितों कोचिंग नहीं ली हुई, क्योंकि कोचिंग वास्ते विजय परमार मुर्तजा जनैद तो अपना डकार रैली चैंपियन उन्हों का हीरो वाले का एक्स क्लैन क्लब हैगा है ठीक है, सो मैंने नहीं पता तुम कितों बाइक सीख के आए हो कितों नहीं सीख के आए गए, आई डो नॉट नो योर बाइकिंग, आई नो माई सेल्फ ठीक है, आई नो माई बाइक, आई डो नॉट नो यू और आई डो नॉट नो योर बाइक, सो बहुत औखा हों मतलब किसी को नाल जाना, सो आई होप तुम मेरी फीलिंग समझ सकते हो है ना। सामने है जी कैलाश पर्वत, आए हाए परमात्मा दूजी बार दर्शन दे रहा अज मैनू, मतलब अज के दिन दूजी बार कल पहली बार, आई एम रियली वेरी हैप्पी टू सी दिस। तो आए रोड देखो यहोजा रोड है, मैं कितों हूँ मतलब मैं किसी के जान की गरंटी ले लवा बई, जड़ा अपनी जान की गरंटी आप लेंदा देख लियो भाई कदे भी थानू ठीक लगे जे। आज जवाक स्वाद ले रहे ने आ चुमटू जा जड़ा लेन वाले स्वेटर वाला नहीं हैगा चिट्टा गुलाबी ये वो मिक्स आहा ये बैक करवा रहा सी ये ब्रेक जा लीक जी अपा निकलना हुण इथों हुण ये करवाऊगा हुण ये करवाऊगा पोटीटियां बस मैनू लगदा बस इत्थे तक ही आंदी है अगे नहीं आंदी भाई रस्ता धन धन है पर आ सी पहाड़ जड़े रस्ते मैं कट्टे आ वाहेगुरु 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 ब्याह ही ब्याह है भाई ब्याह ही ब्याह ब्याह ही ब्याह किसी ने रोटी नहीं खवाई हैगी पर ब्याह ने रोक के भी चलो बगाने गड्डी है इन्होंने रोटी खवा दो कुड़ी दूल्हा मुंडे तो मेहंदी लगी हुई है यह जे चंगे दिन चलते ने ना यह जे चंगे दिन चलते ने मैं कहनी हिमाचल तो ब्याह नाल भरिया पिया मैं कहनी पंजाब देख लेने मैं वो खड़े ने लड़ा लड़ी मैं सोचती सी कोई भरमौर तो मैं याद लेके जाऊंगी तो याद नू मैं इस्तेमाल करूंगी सारिया इस्तेमाल होने वाली याद अज बंद पईआं ने दुकानदार अज व्याहां ते गए हुए ने ते इह बीजेपी ग्रस्त एरिया है फुली ते आई होप झंडे पे झंडा बीजेपी का झंडा ते आई होप वधिया कर रही होनी है इत्थे परफॉर्मेंस वधिया होनी है बीजेपी की इत्थे ना सारिया ब्याहता बैठी हैं मेरे ख्याल जिन्हां दे एक एक साल च ब्याह होए ने अंदर अंदर वो आईया हुई हैं तो वी कैन सी दैम फ्रॉम हेयर सज भज के बैठी हैं तो माता का मंदिर है ये माता के मंदिर अगे स्पैशल प्रेयरस तो इधर मेन मंदिर भी बहुत सोहना लग रहा लोग आए हुए ने यार बड़ा वधिया लग रहा है चलो जी आई फील लाइक आई एम वेरी लक्की इनफ टू सी दिस ए नंदी जी की ना हाफ पूंछ है मतलब पूंछ कटी हुई है उन्होंने
यू कैन सी दैट। ते उन्हां दा कन भी एक ना अद्धा है नहीं, लिखा भी होया अगर विकीपीडिया ते पढ़ोगे ना तुसीं। मंदिर बड़ा सोहना लगता यार। कल नूं मंडे है, कल नूं शिवजी दी स्पैशल पूजा होगी मेरे हिसाब नाल इत्थे, ते मंदिर बड़े सोहने लग रहे ने सारे। आए हाए हाए हाए, यह मंदिर भी थोड़ा जा दीवार ये डैमेज्ड ने, तुसीं देख सकते हो इत्थे पिलर थोड़ा जा डैमेज्ड दिता है, मतलब टाइम टू टाइम इन्हां दी रिपेयर हुंदी रहिंदी आ। 1400 सदी दे विच बने हुए ने इह, इहो जिहे छोटे छोटे शिवजी दे बहुत मंदिर बने हुए ने, 84 पूरे हैगे ने इह। बस टाइम टू लीव फॉर द मोमेंट, ते बस चलिए जी। सवेरे सवेरे फीडिंग हो गई है मेरी, अज लास्ट दिन है मेरा। उत्थे है जी माउंट कैलाश, सोहने सोहने दरख्त। आ मेरी नंदो, आ जी पास ने जिहड़े तुसीं कर सकदे हो, कुंडली पास कुंडली मारो आ के इत्थे, चोबिया पास चोबर आउणगे इत्थे, काली पास, इंदर हारा पास, कैलाश पास, कला पास, जालसू पास, जोतनू पास, कुगती पास। ए ऑलमोस्ट मेरा अद्ध पचद्दा जा हो गया। तो जी मैं दोबारा पहुंच गई हूं चंबा सिटी वापस रिटर्न, और मैंने बहुत रिग्रेट हो रहा है कि मैं ट्रैक नहीं कर पाई हैगी। चलो आई होप सो इसी साल हो जाए मेरा विद इन कमिंग डेज, पता नहीं, बाकी मर्जी है उसकी कब करवाना चाहता है वो। एनीवेज चंबा शहर खुल रहा है, मतलब मॉर्निंग हो गया, 9:39 हो गया, अरे भी सुता सुता जाए पिया लोग, पर स्कूल जा रहे हैं, ऑफिस जा रहे हैं। व्यू देखो चंबे का, पेट्रोल पंप इंडियन ऑयल वाले का हैगा चंबे दे हन बिचो बिच। हिमाचल दे विच मैं ना एवें दी थाली पहली बार देखी है, चंबे चुंबे साइड भाई दही छोले त्या की प्याज जे पता नहीं कादे विच वो करके मिक्स जे करके टिक्का परांठे, मतलब एवें दी थाली दंदे ने। शर्मा ढाबा चंबा ते आपां निकल रहे हैं। मैं ये कहना सी कि 130 रुपए च रोटी होगी मेरी, है ना, दो परौंठे, दो बार छोले, दो दही दे डब्बे, मतलब दो बार दही ते चाह दे कप, है ना, ते 130 रुपए बिल आया। ते हुंदा किते पंजाब दो मंग लैंदे तुसीं परौंठे, बैठे हुंदे किसी ढाबे ढूबे ते, मित्रां दा ढाबा या ये वो ढाबा या राजा ढाबा है, नान दा बिल 230 रुपए, क्योंकि 40-50 रुपए दा तो चाह दा कप ही आ, ते मिनिमम 40 रुपए दा हैगा ही आ। मंगा लो तुसीं दो बार चाह, मेरे वर्गा तां हुण दो पी के उठदा, ठीक है, कई बार तीन भी पी लैंदा, बन गया कि नहीं 120 उत्थी, इत्थे रोटी खा ली मैं, मूंह बिगाड़ दिंदे आ सवेरे सवेरे एड्डा बड़ा बिल धर के। चलो मैं तां जांदी नहीं हैगी इन्हां महंगे ढाबिआं दे विच, मैं सस्ता प्रेफर करदी आं, यू नो मेरा रोज़ दा काम आ। हुणे बाबू जी इत्थे खुल्ला डुल्ला टाइम लवाउणगे, घट्टो घट 15-20 मिनट आराम नाल, क्योंकि इन्हां ने ट्रक भरना है, ਭਰ ਕੇ ਇਹਨੂੰ ਤੋਰਨਗੇ, ਫਿਰ ਰੋਡ ਖਾਲੀ ਹੋਊਗੀ, ਫਿਰ ਆਪਾਂ ਜਾਵਾਂਗੇ। ਹੁਣ ਜੇ ਸੀ ਵੀ ਚਲਦੀ ਦੇਖੋ, ਪਤਾ ਨਹੀਂ ਕਿਹੜੀ ਜਗ੍ਹਾ ਇਹ, ਮੈਂ ਇੱਥੇ ਰੁਕੀ ਹੋਈ ਹਾਂ, ਬਾਈਕ 'ਤੇ ਸੀ ਮੈਂ, ਪਰ ਮੈਨੂੰ ਹੁਣ ਯਾਦ ਕੋਈ ਨਹੀਂ ਹੈਗੀ ਕਿ ਜਗ੍ਹਾ ਹੈ ਕਿਹੜੀ। ਪੂਲ ਪਾਲ ਟੇਬਲ ਲੱਗੇ ਹੋਏ ਨੇ ਅੰਦਰ, ਸੁੰਨ ਮਸਾਟਾ ਪਿਆ, ਬੁਰੇ ਹਾਲ ਹੈ, ਖਾਂਦੇ ਹਾਂ ਕੁਛ ਨੀਚੇ, ਬਰਗਰ ਕਿੰਗ ਹੈਗਾ, KFC ਹੈਗਾ। ਅੱਜ ਮੇਰਾ ਮੂਡ ਨਹੀਂ ਸੀ, ਨਹੀਂ ਮੈਂ ਨਾ ਆਪਣੀ ਪਲੇਟ ਹਮੇਸ਼ਾ ਖਾ ਕੇ ਚੱਕ ਦਿੰਦੀ ਹੁੰਦੀ ਹਾਂ, ਅੱਜ ਮੈਨੂੰ ਆਲਸ ਮਾਰਿਆ ਹੋਇਆ ਥੋੜ੍ਹਾ ਜਿਹਾ। ਹਾਂ ਮੈਨੂੰ ਯਾਦ ਆਇਆ, ਮੈਂ ਜਦੋਂ ਬਾਈਕ ਲਈ ਉਹ ਲਈ ਸੀ ਚੰਬਾ ਤੋਂ ਬਾਅਦ ਇੱਥੇ ਆਈ ਸੀ ਮੈਂ, ਆ ਕੀ ਖੜੀਆਂ ਨੇ ਬਾਈਕਾਂ ਬੁੱਕਾਂ ਜਿਹੀਆਂ ਹਰੀਆਂ ਹੁਰੀਆਂ ਜਿਹੀਆਂ, ਬੈਠੀ ਆਲਟੋ ਦੇ ਵਿੱਚ